ਹੈਲੋ ਜੀ ਸਤਿ ਸ੍ਰੀ ਅਕਾਲ ਤੇ ਸਵਾਗਤ ਕਰਦੇ ਆ ਜਸਲੀਨਾ ਵਲੌਗ ਚੈਨਲ ਤੇ। ਹੈਲੋ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੋ ਸਾਰਿਆਂ ਦਾ ਬਹੁਤ ਬਹੁਤ ਮਿਹਰਬਾਨੀ ਬਈ, ਤੁਹਾਡੀਆਂ ਬਹੁਤ ਸ਼ੁਭਕਾਮਨਾਵਾਂ ਆਈਆਂ ਹਨਾ। ਆਪਾਂ ਨਵੀਂ ਗੱਡੀ ਲਈ ਆ ਤੇ ਸਾਰਿਆਂ ਨੇ ਬਹੁਤ ਵਧੀਆ ਕਮੈਂਟ ਕੀਤੇ ਬਈ, ਪਰਮਾਤਮਾ ਕਰੇ ਹਰੇਕ ਦਾ ਸੁਪਨਾ ਪੂਰਾ ਹੋਏ ਹਨਾ। ਲਓ ਜੀ ਦੋਸਤੋ, ਮਨਪ੍ਰੀਤ ਹੁਣ ਜਾ ਰਹੀ ਆ ਸ਼ਹਿਰ ਨਵੀਂ ਗੱਡੀ ਤੇ, ਠੀਕ ਆ। ਅੱਜ ਹੈਗਾ ਪਹਿਲਾ ਦਿਨ ਮਨਪ੍ਰੀਤ ਨੇ ਗੱਡੀ ਦੇ ਪਹਿਲਾਂ ਪਾਰਟੀ ਲੈਣੀ। ਮੈਂ ਪਤਾ ਸਾਬੇ ਚ ਜਾ ਕੇ ਕੁਛ ਖਾ ਪੀ ਕੇ ਆਣਾ ਪਹਿਲਾਂ, ਫਿਰ ਗੱਡੀ ਤੇ ਜਾਣੀ ਕਿ ਗੱਡੀ ਤਾਂ ਇਹ ਕੰਮ ਨਿਬੜਿਆ ਨੀ, ਪੈਸੇ ਲੱਗੀ ਜਾਂਦੇ, ਠੀਕ ਆ। ਹਾਈ ਆਵਾਜ਼ ਜਿੱਥੇ ਵੀ ਜਾਣਾ ਫਿਰ ਡੱਬੇ ਸਾਰੇ ਲੈ ਕੇ ਜਾਣੇ ਆਪਾਂ ਹਨਾ। ਤੇ ਹੁਣ ਦੇਖੋ ਹਜੇ ਧਰਮਿੰਦਰ ਮੈਡਮ ਨੇ ਆਪਾਂ ਦੇ ਦੱਸਣੇ ਆ ਕਿਹੜੀ ਆਪਾਂ ਇਹਨਾਂ ਜਾਣਾ ਉੱਥੇ ਸਾਬੇ ਨਾ ਜਾਣਾ ਜਾਣਾ ਸਾਬੇ। ਮੈਂ ਕਿਹਾ ਮੇਰਾ ਚਿੱਤ ਭਰਿਆ ਪਿਆ, ਕਹਿੰਦੀ ਮੈਨੂੰ ਤਾਂ ਬਹੁਤ ਭੁੱਖ ਲੱਗੀ, ਮੁੱਗੇ ਦਾ ਕੰਮ ਬਾਅਦ ਚ ਹੀ ਕਰਾਂਗੇ ਆਪਾਂ ਤੇ ਪਹਿਲਾਂ ਸਾਬੇ ਕਹਿੰਦੀ ਜਾਣਾ, ਠੀਕ ਆ। ਆਪਣੀ ਗੱਡੀ ਹੈ ਜੀ, ਆਪਣੀ ਹੈਗੀ ਆ ਵੈਨਿਊ SX ਆਪਸ਼ਨਲ, ਜਿਹੜਾ ਟੌਪ ਮਾਡਲ ਸੀਗਾ। ਓਕੇ ਚਲੋ ਆਪਾਂ ਚੱਲਦੇ ਹਾਂ ਸ਼ਹਿਰ, ਨਾਲ ਤੁਹਾਨੂੰ ਗੱਡੀ ਦਿਖਾਉਣੀ ਆ, ਠੀਕ ਆ। ਬਾਕੀ ਫੀਚਰਾਂ ਦੀ ਗੱਲ ਕਿਸੇ ਫਿਰ ਵਲੌਗ 'ਚ ਕਰਾਂਗੇ। ਓਕੇ ਥੋੜ੍ਹਾ ਥੋੜ੍ਹਾ ਤੁਹਾਨੂੰ ਦੱਸ ਦਿੰਦੇ ਹਾਂ ਅਤੇ ਕਿਵੇਂ ਗੱਡੀ ਲਈ ਆਪਾਂ ਅਤੇ ਕੀ ਫੀਚਰ ਆ ਇਹਦੇ 'ਚ ਤੁਹਾਨੂੰ ਥੋੜ੍ਹਾ ਥੋੜ੍ਹਾ ਆਪਾਂ ਦੱਸ ਦਾਂਗੇ, ਠੀਕ ਆ। ਅਤੇ ਮਨਪ੍ਰੀਤ ਹੁਣ ਤਾਂ ਜਦ ਕਰਦੀ ਕਹਿੰਦੀ ਗੱਡੀ ਮੈਂ ਵੀ ਚਲਾਉਣੀ ਹੈ, ਮੈਨੂੰ ਕਹਿੰਦੀ ਮੈਂ ਆਪਦੇ ਨਾ ਪੇਕੇ ਪਿੰਡ ਗੱਡੀ ਤੇ ਜਾਊ। ਮੈਂ ਕਿਹਾ ਨਾ ਤੂੰ ਪਹੁੰਚਣਾ ਤੇ ਨਾ ਗੱਡੀ ਪਹੁੰਚਣਾ ਨਵੀਂ ਨੇ। ਚਲਾ ਲੇਗੀ ਪੱਕੀ ਗੱਲ, ਠੀਕ ਆ। ਚਲੋ ਠੀਕ ਆ, ਅਸੀਂ ਨਾ ਇੰਸਟਾ ਜੀ ਸਰ ਬੰਦ ਕਰਨ ਵਾਸਤੇ ਚਾਬੀ ਤੇ ਬੰਦ ਹੋ ਜਾਂਦੀ ਹੈ ਨਾ, ਤੇ ਇਹ ਕਰਦੀ ਸੀ ਬੰਦ ਕਰਨ ਦੀ ਫਿਰ ਸੈਲਫ ਮਾਰ ਦਿੰਦੀ ਸੀ। ਜਿਹੜੇ ਸਾਡੀਆਂ ਪੁਰਾਣੀਆਂ ਵੀਡੀਓ ਦੇਖਦੇ ਉਹਨਾਂ ਨੂੰ ਤਾਂ ਪਤਾ ਵੀ ਕੀ ਕੁਛ ਕਰਦੀ ਰਹੀ ਆ। ਬਾਕੀ ਅਸੀਂ ਸਾਡੇ ਕੋਲ ਰੀਲਾਂ ਵਗੈਰਾ ਸਾਡੇ ਕੋਲ ਆ ਗਈਆਂ, ਅਸੀਂ ਦੁਬਾਰਾ ਇੰਸਟਾ ਤੇ ਦੁਬਾਰਾ ਅਸੀਂ ਅਪਲੋਡ ਕਰਾਂਗੇ, ਤੁਸੀਂ ਦੇਖੋ ਇਹਦੇ ਕਾਰਨਾਮੇ ਵੀ ਕਿਵੇਂ ਹੈ, ਓਰੀਜਨਲ ਆਵਾਜ਼ ਵਾਲੀਆਂ ਨੇ, ਠੀਕ ਹੈ। ਇੰਸਟਾ ਸਾਨੂੰ ਹੁਣੇ ਫੋਲੋ ਕਰ ਲਓ ਅਤੇ ਜਸ ਸਲੈਸ ਸਲੀਨਾ ਇਹ ਹੈਗਾ ਮੇਰਾ ਦੂਜਾ ਇੰਸਟਾਗ੍ਰਾਮ, ਅਤੇ ਮਨਪ੍ਰੀਤ ਹੈਗਾ ਮਨ ਚ ਸਲੈਸ ਸਿੱਧੂ, ਇਹੀ ਹੈ ਨਾ ਸੀਗਾ ਸਾਡਾ, ਉੱਤੇ ਵੀ ਲਿਖਿਆ ਆਉਂਦਾ ਅਤੇ ਸਾਡੇ ਦੋਨੇ ਆਈਡੀਆਂ ਜਗ੍ਹਾ ਸਾਨੂੰ ਫੋਲੋ ਕਰ ਲਓ, ਠੀਕ ਆ। ਉਹਦੇ ਉੱਤੇ ਮਨਪ੍ਰੀਤ ਦੇ ਸਾਰੇ ਕਾਰਨਾਮੇ ਦਿਖਾਵਾਂ ਗੱਡੀ ਚਲਾਉਂਦੀ ਦੇ, ਠੀਕ ਆ। ਕਿਉਂਕਿ ਪਹਿਲਾਂ ਆਪਣੇ ਟਿਕਟੋਕ ਤੇ ਪਾਈਆਂ ਵੀ, ਟਿਕਟੋਕ ਇੱਥੇ ਬੰਦ ਹੋ ਗਏ, ਮੰਗਾ ਲਈਆਂ ਆਪਾਂ ਦੁਬਾਰਾ, ਇੱਕ ਦੋ ਦਿਨ ਹੀ ਲੈ ਕੇ ਗਏ ਆ, ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਗੱਡੀ ਨਹੀਂ ਸਿਖਾਈ, ਕਹਿੰਦੇ ਤੁਸੀਂ ਦੁਬਾਰਾ ਹੀ ਸਿਲਫ ਮਾਰ ਦਿੰਦੇ ਆ। ਫਿਰ ਅਸੀਂ ਲੜਦੇ ਸੀ ਦੋਨੇ ਜਾਣੇ, ਸਾਡੀ ਲੜ ਵੀ ਪਏ, ਇਹ ਰੋਈ ਜਾਵੇ ਮਨਪ੍ਰੀਤ ਰੋਈ ਜਾਵੇ ਵਿੱਚ, ਉਹੀ ਵੀਡੀਓ ਦਿਖਾਉਂਗੇ ਤੁਹਾਨੂੰ ਹੁਣ, ਠੀਕ ਹੈ। ਚਲੋ ਆਪਾਂ ਗੱਡੀ 'ਚ ਬਹਿੰਦੇ ਫਿਰ ਗੱਲਾਂ ਕਰਦੇ, ਓਕੇ ਸਾਰਿਆਂ ਜੁੜੇ ਰਹੋ। ਹਾਂਜੀ ਦੋਸਤੋ, ਤੇ ਮਨਪ੍ਰੀਤ ਦੇ ਹਾਵ ਭਾਵ ਚੈੱਕ ਕਰ ਸਕਦੇ ਹੋ, ਮਨਪ੍ਰੀਤ ਨੂੰ ਮਿਲਿਆ ਕਿੰਨਾ ਚਾਅ ਹੈਗਾ ਗੱਡੀ ਦਾ ਨਵੀਂ ਦਾ, ਕਿਵੇਂ ਲੱਗਦਾ ਮਨਪ੍ਰੀਤ ਤੈਨੂੰ? ਵਧੀਆ ਲੱਗਦਾ। ਸੋ ਇੱਕ ਚੀਜ਼ ਮਨਪ੍ਰੀਤ ਹੋਰ ਸੌਖਾ ਹੋ ਗਿਆ ਨਾ, ਸੌਖਾ ਐਂ ਹੋ ਗਿਆ ਹੁਣ ਮਨਪ੍ਰੀਤ ਨੂੰ ਕੋਈ ਤਾਰ ਨਹੀਂ ਲਾਉਣੀ ਪੈਂਦੀ ਗੀ, ਇਹਨੇ ਆਪਦਾ ਫੋਨ ਸਿੱਧਾ ਹੀ ਇੱਥੇ ਰੱਖ ਦੇਣਾ, ਫੋਨ ਚਾਰਜ ਹੋਣ ਲੱਗ ਜਾਣਾ। ਸਾਨੂੰ ਦੋਨਾਂ ਨੇ ਸੌਖਾ ਹੋ ਗਿਆ, ਥੋੜਾ ਜਿਹਾ ਖਰਾਬ ਹੋਇਆ ਪਿਆ, ਸੋ ਮੈਨੂੰ ਬਾਰ ਬਾਰ ਚਾਰਜਿੰਗ ਤੇ ਲਾਣਾ ਪੈਂਦਾ ਵਾ ਫੋਨ, ਤਾਂ ਰੁਕੀ ਵੀ ਹੈ। ਨਹੀਂ ਤਾਂ ਫੋਨ ਲੈ ਲੈਣਾ ਸੀਗਾ, ਬਟ ਮੈਂ ਵੇਟ ਕਰਦੀ ਆ, 14 ਲੈਣ ਦਾ ਹੁਣ ਕੋਈ ਫਾਇਦਾ ਨੀ ਗਾ, ਹੁਣ ਇਹ ਸਿੱਧਾ 15 ਹੀ ਮਿਲਵਾ ਸਿੱਧਾ, ਨਿਊ ਫੋਨ ਲਾਂਚ ਹੋਊਗਾ ਆਈਫੋਨ ਉਹੀ ਲਾਉਂਗੀ ਮੈਂ, ਠੀਕ ਆ। ਸੋ ਵੀਡੀਓ ਵਿੱਚ ਤੁਹਾਨੂੰ ਥੋੜਾ ਜਿਹਾ ਇੰਪਰੂਵ ਦਿਸਦਾ ਹੋਊਗਾ, ਥੋੜੇ ਤੁਹਾਨੂੰ ਲਾਈਟ ਵਧੀਆ ਦਿਸਦੀ ਹੋਊਗੀ, ਹਨੇਰਾ ਪੈਣ ਲੱਗ ਜਾਂਦਾ, ਥੋੜੇ ਸਨਰੂਫ ਦੇ ਨਾਲ ਚਾਨਣ ਆਉਂਦਾ ਆਪਣੇ ਨੀਚੇ ਹਨਾ, ਉਹਦੇ ਨਾਲ ਬਹੁਤ ਵਧੀਆ ਇੱਕ ਤਰ੍ਹਾਂ ਦਾ ਬਹੁਤ ਵਧੀਆ ਫੀਲ ਹੋ ਚ ਗੱਡੀ ਦੇ ਵਿੱਚ ਆਉਂਦਾ, ਕਿਉਂਕਿ ਥੋੜਾ ਲਾਈਟ ਪੈਂਦੀ ਆ ਵਧੀਆ ਫੇਸ ਦੇ ਉੱਤੇ ਆਪਣੀ ਹਨਾ। ਪਰਮਾਤਮਾ ਸਭ ਦਾ ਸੁਪਨਾ ਪੂਰਾ ਕਰੇ ਨਾ, ਵਧੀਆ ਜਿਹੜਾ ਵੀਡੀਓ ਬਣਾਉਣਾ ਹੁੰਦਾ ਨਾ, ਹਿਲਦਾ ਬਹੁਤ ਹੈ ਇਦਾਂ ਹੱਥ ਜਾਂ, ਤੇ ਉਹਦੇ ਨਾਲ ਫਿਰ ਵੀਡੀਓ ਵੀ ਇਦਾਂ ਹਿਲਦੀ ਰਹਿੰਦੀ ਆ। ਤੁਸੀਂ ਯਕੀਨ ਨਹੀਂ ਕਰਨਾ ਗਾ ਕਿ ਕੋਈ ਵੀ ਵਲੌਗਿੰਗ ਸ਼ੁਰੂ ਕਰਦਾ, ਕੋਈ ਵੀ ਆਪਣਾ ਚੈਨਲ ਕਰਦਾ, ਪਹਿਲਾਂ ਆਪਦੇ ਅਸੈਸਰੀ ਇਕੱਠੀ ਕਰਦਾ, ਬਹੁਤ ਜ਼ਿਆਦਾ ਪੈਸੇ ਲਾ ਦਿੰਦੇ ਨੇ ਉਹ ਹਨਾ। ਤੇ ਅਸੀਂ ਹਜੇ ਤਾਂ ਗਿੰਬਲ ਨਹੀਂ ਲਿਆ ਹੋਇਆ ਆਪਦਾ, ਗਿੰਬਲ ਮਤਲਬ ਕਿ ਆ ਜਿਵੇਂ ਹੁਣ ਮਨਪ੍ਰੀਤ ਨੇ ਫੋਨ ਫੜਿਆ ਸੀ, ਮੈਨੂੰ ਤਾਂ ਸਾਬ ਮੈਂ ਹਿੱਲਣ ਨਹੀਂ ਦਿੰਦਾ, ਮਨਪ੍ਰੀਤ ਤੋਂ ਫੋਨ ਹਿੱਲਦਾ ਰਹਿੰਦਾ। ਇਹ ਗਿੰਬਲ ਹੁੰਦਾ ਕਿ ਫੋਨ ਨੂੰ ਉੱਦਾਂ ਹੀ ਰੱਖਦਾ ਕਿ ਜਿੰਨਾ ਮਰਜ਼ੀ ਹਿੱਲੀ ਜਾਵੇ ਫੋਨ ਨਹੀਂ ਹਿੱਲੂਗਾ, ਜਿੱਦਾਂ ਹੁਣ ਮਨਪ੍ਰੀਤ ਨੂੰ ਥੋੜੀ ਇੱਦਾਂ ਵੀਡੀਓ ਹਿੱਲ ਰਹੀ ਥੋੜੀ ਹੈ ਨਾ। ਸੋ ਇਹ ਹਜੇ ਬੰਦਾ ਇਹਨੂੰ ਪਤਾ ਨਹੀਂ ਉਨਾ ਹਜੇ, ਠੀਕ ਆ। ਸੋ ਗੱਡੀ ਇੱਕ ਆਪਾਂ ਚੈੱਕ ਫੜਨਾ ਅੱਜ, ਠੀਕ ਆ, ਕਿਉਂਕਿ ਤੁਹਾਨੂੰ ਦੱਸਿਆ ਸੀਗਾ ਪਹਿਲਾਂ ਗੱਡੀ ਆਪਾਂ ਮਰੂਤੀ ਦੀ ਬੁੱਕ ਕਰਵਾਈ ਸੀ ਹੈ ਨਾ,
ਤੇ ਉਹ ਗੱਡੀ ਆਪਾਂ ਕੈਂਸਲ ਕਰਤੀ ਸੀ ਜਿਹੜੀ ਉਹਦੀ ਆਪਾਂ ਡਾਊਨ ਪੇਮੈਂਟ ਉਹਦੀ ਭਰੀ ਹੋਈ ਸੀ ਆਪਾਂ ਜਿੰਨੀ ਪੇਮੈਂਟ ਭਰੀ ਵੀ ਸੀ ਸੋ ਅੱਜ ਵਾਪਸ ਕਰਨਗੇ ਠੀਕ ਆ ਤੇ ਕਾਲ ਆਈ ਸੀ ਕਹਿੰਦੇ ਆਪਦਾ ਚੈੱਕ ਲੈ ਜਾਓ ਫੜ ਕੇ ਚੈੱਕ ਬਣਾ ਕੇ ਦਿੰਦੇ ਆ ਸੋ ਚੈੱਕ ਮੈਂ ਫੜਨਾ ਇੱਕ ਉਹ ਕੰਮ ਕਰਨਾ ਠੀਕ ਆ ਤੇ ਸਾਰੀ ਗੱਡੀ ਦੀ ਇਨਫੋਰਮੇਸ਼ਨ ਆਪਾਂ ਤੁਹਾਨੂੰ ਬੈਠ ਕੇ ਦੇਵਾਂਗੇ ਇੱਦਾਂ ਗੱਡੀ ਚੱਲਦੀ ਦੇ ਵਿੱਚ ਇੱਦਾਂ ਸਵਾਦ ਨਹੀਂ ਆਉਂਦਾ ਤੁਹਾਨੂੰ ਬੈਕ ਕੈਮਰੇ ਦੇ ਨਾਲ ਮੈਂ ਦਿਖਾਊਂਗਾ ਗੱਡੀ ਦੇ ਫੀਚਰ ਤੇ ਗੱਡੀ ਦੀ ਕੀ ਕਿਹੜੀ ਗੱਡੀ ਮਤਲਬ ਕਿ ਉਹ ਗੱਡੀ ਕਾਹਤੋਂ ਛੱਡੀ ਹੈ ਨਾ ਤੇ ਇਹ ਗੱਡੀ ਕਿਉਂ ਲਈ ਬਹੁਤ ਰੀਜ਼ਨ ਆ ਬਹੁਤ ਇਹਨੂੰ ਇੱਦਾਂ ਲੱਗਦਾ ਬਈ ਆਹ ਨਹੀਂ ਲੈਣੀ ਸੀ ਬਹੁਤ ਕਹਿਣ ਕਰੇਟਾ ਲੈ ਲੈਂਦੇ ਹਨਾ ਤੁਹਾਡੇ ਮਨ 'ਚ ਹੋਣਗੀਆਂ ਗੱਲਾਂ ਸੋ ਕਿ ਆਉਣੀ ਲਈ ਇਹ ਵੀ ਤੁਹਾਨੂੰ ਦੱਸਾਂਗੇ ਸਾਰਾ ਹਰੇਕ ਚੀਜ਼ ਦਾ ਤੁਹਾਨੂੰ ਪੂਰਾ ਸਪਸ਼ਟ ਕਰੂੰਗੀ ਤੁਸੀਂ ਸਾਡਾ ਪਰਿਵਾਰ ਹੋ ਠੀਕ ਆ ਅੱਜ ਬਹੁਤਿਆਂ ਨੇ ਗੱਡੀ ਬਾਏ ਕਰਨੀ ਹੈ ਬਹੁਤਿਆਂ ਦਾ ਸੁਪਨਾ ਸੋ ਇਹ ਚੀਜ਼ਾਂ ਵਾਰ ਵਾਰ ਨਹੀਂ ਲਈਆਂ ਜਾਂਦੀਆਂ ਠੀਕ ਆ ਪਹਿਲਾਂ ਹੀ ਸੋਚ ਸਮਝ ਕੇ ਬਾਅਦ 'ਚ ਰੋਣ ਨਾਲੋਂ ਕਿਉਂਕਿ ਆਪਾਂ 5 ਰੁਪਈਆਂ ਦੀ ਲਾਉਣੀ ਆ ਸੋ ਆਪਾਂ ਇਹ ਤੇ 2 ਰੁਪਈਆਂ ਦੀ ਲਾਈ ਆ ਠੀਕ ਆ ਸੋ ਗੱਡੀ ਆਪਾਂ ਇਹ ਲਈ ਆ ਸਾਰੀ ਕੈਸ਼ ਆ ਜੀ ਠੀਕ ਆ ਇੱਦਾਂ ਨਹੀਂ ਹੈਗਾ ਕਿ ਸਾਰੀ ਕੈਸ਼ ਹੀ ਗੱਡੀ ਲਈ ਆ ਆਪਾਂ ਜਿਹੜੀ ਗੱਡੀ ਇਹ ਲਈ ਆ ਓਕੇ ਸੋ ਟੈਨਸ਼ਨ ਫਰੀ ਆ ਜਾਣੀ ਕਿ ਪਹਿਲੇ ਦਿਨੋਂ ਟੈਨਸ਼ਨ ਫਰੀ ਆ ਅਤੇ ਨਹੀਂ ਤਾਂ ਆਪਾਂ ਚੀਜ਼ ਲੈ ਕੇ ਸਿਰ 'ਤੇ ਤਲਵਾਰ ਲੜ ਕੇ ਰਹਿੰਦੀ ਯਾਰ ਕੈਸ਼ ਤਾਂ ਆ ਜਾਣੀ ਹੈ ਨਾ ਸੋ ਉਹ ਪਾਸੇ ਨੂੰ ਤੁਰੇ ਨਹੀਂ ਆਪਾਂ ਵਾਹਿਗੁਰੂ ਦੀ ਕਿਰਪਾ ਸੀਗੀ ਆਪਾਂ ਨਗਦੀ ਲੈ ਲਈ ਗੱਡੀ ਠੀਕ ਆ ਅਤੇ ਚਲੋ ਦੋਸਤੋ ਫਿਰ ਜੁੜੇ ਰਿਹੋ ਹੁਣ ਇੱਧਰ ਪਹਿਲਾਂ ਇੱਧਰ ਸੁਨੇਹਾ ਦਿੱਤਾ ਕਹਿੰਦੀ ਮੈਂ ਤਾਂ ਸਾਬੇ ਜਾਣਾ ਭੁੱਖ ਲੱਗੀ ਪਈ ਆ ਕਿਉਂਕਿ ਅਸੀਂ ਨਿਕਲਦੇ ਟਾਈਮ ਅੱਜ ਲੇਟ ਹੋ ਗਏ ਸੋ ਰੀਲਾਂ ਰੂਲਾਂ ਸ਼ੂਟ ਕਰਦੇ ਸੀਗੇ ਤੁਹਾਡੇ ਲਈ ਅਤੇ ਲੇਟ ਹੋ ਗਏ ਹੁਣ ਸਾਨੂੰ ਇੱਥੇ ਵੱਜ ਗਿਆ 1 ਵੱਜ ਗਿਆ ਟਾਈਮ ਕਿੰਨਾ ਹੋਇਆ 1:30 ਵੱਜ ਗਿਆ ਠੀਕ ਆ 1:30 ਵੱਜ ਗਿਆ ਹੁਣ ਫਿਰ ਅਸੀਂ ਫਿਰ ਨਾਸ਼ਤਾ ਪਾਣੀ ਥੋੜ੍ਹਾ ਕਰਕੇ ਫਿਰ ਹੀ ਆਪਦੇ ਕੰਮ ਕਰਾਂਗੇ ਕਿਉਂਕਿ ਸਾਨੂੰ ਟਾਈਮ ਲੱਗ ਜਾਣਾ ਅੱਜ ਇੱਥੇ ਓਕੇ ਬਟ ਗੱਡੀ ਵਿੱਚ ਬੈਠ ਕੇ ਬੜਾ ਯਾਰ ਬਹੁਤ ਵਧੀਆ ਫੀਲ ਹੁੰਦਾ ਯਾਰ ਗੱਡੀ ਦੀਆਂ ਸੀਟਾਂ ਸੁੱਟਾਂ ਕਿਆ ਬਾਤਾਂ ਯਾਰ ਹਨਾ 6 ਏਅਰਬੈਗ ਆ ਬਾਕੀ ਫੀਚਰ ਤੁਹਾਨੂੰ ਸਾਰੇ ਦੱਸਾਂਗੇ ਆਪਾਂ ਇਹਦੇ 'ਚ ਆਪਾਂ ਜ਼ਿਆਦਾ ਵਿੱਚ ਸੇਫਟੀ ਦਾ ਆਪਾਂ ਜ਼ਿਆਦਾ ਖਿਆਲ ਰੱਖਿਆ ਇਹਦੇ 'ਚ ਵੀ ਹਨਾ ਕਿਉਂਕਿ ਪ੍ਰੋਗਰਾਮ ਕਰਨ ਜਾਂਦੇ ਬਹੁਤ ਦੂਰ ਦੂਰ ਤੱਕ ਸਾਰੀ ਸਾਰੀ ਰਾਤ ਗੱਡੀ ਚੱਲਦੀ ਆ ਬਹੁਤ ਦੂਰ ਤੱਕ ਅਸੀਂ ਜਾਂਦੇ ਹਨਾ ਕਿਉਂਕਿ ਰਾਜਸਥਾਨ ਹਰਿਆਣਾ ਬਹੁਤ ਦੂਰ ਦੂਰ ਤੱਕ ਪ੍ਰੋਗਰਾਮ ਆਪਾਂ ਕਰਦੇ ਜਦੋਂ ਆਪਣੇ ਸ਼ੋਅ ਹੁੰਦੇ ਨੇ ਹਨਾ ਜਿੱਦਾਂ ਆਪਾਂ ਮਤਲਬ ਕਿ ਜਾਗੋ ਦੇ ਪ੍ਰੋਗਰਾਮ ਜਿੱਦਾਂ ਉਹ ਅਖਾੜੇ ਵਗੈਰਾ ਜਿਹੜਾ ਹੋ ਗਿਆ ਆਪਾਂ ਪ੍ਰੋਗਰਾਮ ਕਰਦੇ ਹਾਂ ਸਾਰੇ ਹਨਾ ਅਤੇ ਉਹ ਫਿਰ ਥੋੜ੍ਹਾ ਜਿਹਾ ਫਿਰ ਆਪਦੀ ਰੋਡਾਂ 'ਤੇ ਰਹਿਣਾ ਥੋੜ੍ਹੀ ਸੇਫਟੀ ਦਾ ਵੀ ਖਿਆਲ ਰੱਖਿਆ ਹਨਾ ਬਾਕੀ ਪਰਮਾਤਮਾ ਚੱਲ ਹੈ ਨਾ ਪਰਮਾਤਮਾ ਨਾਲ ਆ ਤੁਹਾਡਾ ਪਿਆਰ ਨਾਲ ਆ ਤੁਸੀਂ ਸਾਰੇ ਨਾਲ ਆ ਠੀਕ ਆ ਚਲੋ ਫਿਰ ਆਪਾਂ ਚੱਲਦੇ ਹਾਂ ਸਾਬੇ ਚੱਲਦੇ ਹਾਂ ਆਪਾਂ ਫਿਰ ਆਪਾਂ ਤੁਹਾਡੇ ਨਾਲ ਜੁੜਦੇ ਹਾਂ ਠੀਕ ਆ ਪਹਿਲਾਂ ਆਪਾਂ ਚੈੱਕ ਫੜ ਦਈਏ ਮਰੂਤੀ ਵਾਲਿਆਂ ਨੂੰ ਫਿਰ ਚੱਲਾਂਗੇ ਸਾਬੇ ਠੀਕ ਆ ਲੱਗਦਾ ਜੀ ਕੰਮ ਤਾਂ ਭੁੱਖ ਬਹੁਤ ਲੱਗੀ ਆ ਖਵਾ ਦਿਓ ਕੁਛ ਪਹਿਲਾਂ ਮੇਰੇ ਸਾਹਮਣੇ ਕੁਛ ਮਰਜ਼ੀ ਕੰਮ ਕਰ ਲਿਓ ਪਹਿਲਾਂ ਆਪਾਂ ਖਾ ਪੀ ਲਈਏ ਹਾਂ ਫਿਰ ਹੀ ਆਪਾਂ ਦੂਸਰੇ ਕੰਮ ਮੇਰਾ ਕੰਮ ਕੀ ਕੰਮ ਤਾਂ ਸਾਰੇ ਤੇਰੇ ਮੈਂ ਤਾਂ ਡਰਾਈਵਰ ਆ ਨਾਲ ਆਇਆ ਤੇਰੇ ਸਹੀ ਗੱਲ ਆ ਇਹਦੇ ਬੁਟੀਕ ਦੇ ਕੰਮ ਸਾਰੇ ਮੈਨੂੰ ਖਿੱਚੀ ਫਿਰਦੇ ਨਾਲ ਹੀ ਮੈਂ ਤਾਂ ਆਪ ਕਹਿੰਦਾ ਗੱਡੀ ਚਲਾ ਲੈਣੀ ਸਹੀ ਗੱਲ ਆ ਓਏ ਸੌਖੀ ਬਹੁਤ ਕੱਲ ਹੀ ਨਹੀਂ ਆ ਜਾਗਾ ਤੇਰੇ ਟਾਈਪ ਦੀ ਗੱਡੀ ਆ ਮਨ ਵੀ ਬਹੁਤ ਹਰ ਸਾਰਾ ਪਾਸਾ ਖੋਇਆ ਜਾਨੀ ਕਿ ਰੈਲਾ ਰੈਲਾ ਕਹਿ ਸਕਦੇ ਹਾਂ ਨਾ ਬਿਲਕੁਲ ਕੋਈ ਵੀ ਚੀਜ਼ ਆ ਕਿਸੇ ਕਲੱਚ ਕਲੂਚ ਬੜੇ ਇਹਦੇ ਸੌਫਟ ਆ ਹਰੇਕ ਚੀਜ਼ ਹਨਾ ਤੇਰੇ ਚਲਾਉਣ ਵਾਲੀ ਗੱਡੀ ਚੱਲ ਤੈਨੂੰ ਸੁਕਾਉਣੇ ਜਲਦੀ ਹਨਾ ਠੀਕ ਆ ਜੇ ਕਾਰਨਾਮੇ ਮਨਪ੍ਰੀਤ ਦੇ ਮਸ਼ਕੂਲੇ ਦੇਖਣੇ ਆ ਤਾਂ ਫਿਰ ਤੁਸੀਂ ਇੰਸਟਾ ਤੇ ਫੋਲੋ ਕਰ ਲਓ ਸਾਨੂੰ ਅਸੀਂ ਪਾਉਣ ਲੱਗਾਂਗੇ ਵੀਡੀਓ ਤੇ ਪੁਰਾਣੀਆਂ ਵੀਡੀਓ ਅਸੀਂ ਟਿਕਟੋਕ ਵਾਲੀਆਂ ਸਾਡੇ ਕੋਲ ਪਹੁੰਚ ਚੁੱਕੀਆਂ ਸੋ ਅਸੀਂ ਉਹਨੂੰ ਰੀਅਪਲੋਡ ਕਰਾਂਗੇ ਠੀਕ ਆ ਤੁਸੀਂ ਸਾਰੀਆਂ ਜ਼ਰੂਰ ਦੇਖਿਓ ਓਕੇ ਚਲੋ ਫਿਰ ਦੋਸਤੋ ਮਿਲਦੇ ਹਾਂ ਆਪਾਂ
ਲਓ ਵੀ ਦੋਸਤੋ ਸ਼ਾਮ ਹੋ ਗਈ ਆ ਹੁਣ ਹੋ ਰਹੀ ਆ ਪਿੰਡ ਦੀ ਵਾਪਸੀ ਠੀਕ ਆ ਤੇ ਸ਼ਾਮ ਦੇ ਵੱਜ ਗਏ ਆ 5 ਤੋਂ ਵੀ ਉੱਪਰ ਟਾਈਮ ਹੋ ਗਿਆ ਹਾਂ।